ਡੀਜ਼ਲ ਕਿੰਨਾ ਹੈਗਾ ਮਸ਼ੀਨ 'ਚ? ਚੱਲ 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 ਤੇ ਕੁਛ ਨਹੀਂ ਚੱਪਣ ਦੇ। ਚੱਲ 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 ਤੁਰ ਗਏ। ਡੀਜ਼ਲ ਫਿਲਟਰ ਇੰਨਾ ਕਿ ਜ਼ੋਰ ਤਾਂ ਲਵਾਊਗਾ। ਉੱਥੇ ਮੈਂ ਤਾਂ ਨਹੀਂ ਨਾ ਜ਼ੋਰ ਲਾਇਆ ਸੀ, ਮੈਂ ਕਿਹਾ ਫਿਰ ਨਵਾਂ ਤਾਂ ਹੈ ਨਹੀਂ ਆਪਣੇ ਕੋਲ। ਵਿਕਲਪ ਹੈ ਨਹੀਂ ਕੋਈ। ਹਾਂ ਮੁੜ ਕੇ ਹੱਲ ਨਹੀਂ ਹੋਣਾ ਕੋਈ, ਮੁੜ ਕੇ ਝਾਕੀ ਜਾਵਾਂਗੇ ਤਾਂ ਸਭ ਫੜ ਲਵੇ। ਫਿਰ ਬਾਈਪਾਸ ਕਰ ਦੇ। ਟਰੈਕਟਰ ਬਹੁਤ ਗੱਲ ਬਦਲਦਾ ਹੁਣ ਸਾਰਾ। ਹਾਂਜੀ ਹਾਂਜੀ